पापा लिखते रहते इन्हों ने स्टार्टिंग तो इन्हों का बचपन तो ही इन्हों का सपना है सो कहना चाहवांगी कि साडे पड़दादा जी सीगे जो पुराने समय च बहुत थोड़ा जा टाइम पहला आप गल कर सकते हैं 30 साल पहला की गल कि वह प्रभात फेरी निकलती होंगी सी तो साढ़े पड़दादा जी उत्थे ढोलक बजाने की सेवा करते सन उतों साढ़े पुरखों तो ही संगीत यानी कि कोई ना लागे फौजल पार उतारा बाबू मेरा मिलिया काफी मिलिया वा बट अजे पेंडिंग आ कह सकते हैं अजे आ नहीं रहा रुका सामने नहीं आ रहा ते जो तो होर गीतां दा जड़ा शौक आ तुहानू केड़े केड़े जॉनर दे किवें किवें दे जॉनर दे तुहानू गीत पसंद आ गाउणे पापा तां पंजाबी लिखदे आ पर इना इना ने मैनू कहा सी कि ऐदा ही मैं एक जस्टर बीबर का सोंग आ इंग्लिश च एवें ही गुनगुना रही सी ऐदा ही ओहदे लिरिक्स नहीं पता सी मैनू इन्होंने मैं कहा कि ओ भी तू करके देख सो मैं करके देखा तो फिर अच्छा भी सुना यू नो यू लव मी आई नो यू केयर जस्ट शो विल नेवर एंड आई बी देयर यू आर माय लव यू आर माय हार्ट एंड विल नेवर एवर एवर बी फार एंड आई बी एवर व्हाट कुड यू प्ले वी जस्ट फ्रेंड्स व्हाट आर यू सेइंग सरदा नेदर्स लुक इन माय आई बिकॉज हूँ बी ए चल रही है नाल दी नाल मैं जॉब बारे सोच रही सी क्योंकि बहुत देखा वा सानू कई बार ऑफर्स आते रहते हैं इदा पापा तो पर बिना पैसे दे जां तुहाडे कोल कोई कोई तुहाडे कोल ही नहीं कोई फैसिलिटी होंदी चीज़ की तो फिर उस तरीके नाल थोड़ा पिछे रह जाने इसलिए हूँ पहला उस चीज़ बारे सोच रहे हैं बिकॉज इतने पैसा ही इंपोर्टेंट आ लाइक पर कोई नहीं मैं पता सी बन जाना कुछ ना कुछ कर लेना ये जरूर क्योंकि पापा नहीं हौसला छड़ दे 6 मंथ पहला इन्ना बहुत ज़्यादा बीमार हो चुके सन हूँ फिर मतलब एक साल ही हो गया बिकॉज झोने फिर आने वाले आ एक साल हो गया बीमार हो गए सी पहला ये तो उस टाइम असी सारे हिल गए सी साडा दिमाग बस सब नू लगा सी कुछ नहीं हो सकता बट फिर हुणे हौसला नहीं छड्डदे फिर असीं कित्थों छड्डदी दारू ते चकदा फीमा लाउणा वे रोज स्कीमा दारू ते चकदा फीमा लाउणा वे रोज स्कीमा वे पारे वांगू जिंद डोलदी काली नागनी रगां च बोले तेरे वे गालां विच्चों दारू बोलदी काली नागनी रगां च बोले तेरे वे गालां चो शराब बोलदी कुड़ी होने के नाते तुसी सारा किवें देखदे हो वी तुहानू कोई ऐ दिक्कत आउंदियां ने तो पहला यह कहना चाहवांगी कि हाँ जी पिछले जमाने दे विच जरूर इदां कुड़ियां नू कहंदे सीगे बट अज दे जमाने विच नहीं ਅੱਜ ਜ਼ਮਾਨੇ ਵਿੱਚ ਮੈਨੂੰ ਲੱਗਦਾ ਹੈ ਕਿ ਕੁੜੀ ਮੁੰਡੇ ਤੋਂ ਬਿਹਤਰ ਆ ਹੱਸ ਲੈਣ ਦੇ ਨੱਚ ਲੈਣ ਦੇ ਨੀ ਮਾਏ ਹੱਸ ਲੈਣ ਦੇ ਜਿਹਦੀ ਡੋਲੀ 'ਚ ਕਹੇਗੀ ਬੈਠ ਜਾਵਾਂਗੇ ਨੀ ਤੇਰੇ ਵੇੜੇ ਨੂੰ ਸਲਾਮਾ ਕਰ ਜਾਵਾਂਗੇ ਨੀ ਮਾਏ ਤੈਨੂੰ ਵੀ ਸਲਾਮਾ ਕਰ ਜਾਵਾਂਗੇ ਨੀ ਕਰ ਜਾਵਾਂਗੇ ਤੇਰੇ
ਸਤਿ ਸ਼੍ਰੀ ਅਕਾਲ ਆਜ਼ਾਦ ਟੀਵੀ ਦੇਖ ਰਹੇ ਹੋ ਤੁਸੀਂ ਅਤੇ ਮੈਂ ਜੈਸਮੀਨ ਮੀਨੂ। ਦੋਸਤੋ, ਕੁਝ ਕਹਾਣੀਆਂ ਕੁਝ ਕਿਰਦਾਰ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੁਸੀਂ ਸਾਰੇ ਇਸ ਪ੍ਰੋਗਰਾਮ ਨੂੰ ਬਾਖੂਬੀ ਦੇਖਦੇ ਹੋ, ਪਸੰਦ ਵੀ ਕਰਦੇ ਹੋ ਅਤੇ ਇਸ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜੇ ਜਿਹੜੇ ਲੋਕਾਂ ਦੇ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਤੁਸੀਂ ਉਹਨਾਂ ਦੇ ਨਾਲ ਕੀਤੀ ਹੋਈ ਗੱਲਬਾਤ ਨੂੰ, ਉਹਨਾਂ ਦੇ ਨਾਲ ਕੀਤੇ ਹੋਏ ਜਿਹੜੇ ਰੂਬਰੂ ਨੇ ਉਹਨਾਂ ਨੂੰ ਬਾਖੂਬੀ ਪਸੰਦ ਕਰਦੇ ਹੋ। ਸੋ ਹਮੇਸ਼ਾ ਮੇਰੀ ਪਰਸਨਲੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਨਾ ਬਹੁਤ ਸਾਰੇ ਇਹੋ ਜਿਹੇ ਕਲਾਕਾਰ ਨੇ, ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਅੰਦਰ ਬਹੁਤ ਕੁਝ ਪਿਆ, ਬਹੁਤ ਖੂਬਸੂਰਤ ਕਲਾ ਪਈ ਹੈ, ਭਾਵੇਂ ਉਹ ਕਿਸੇ ਵੀ ਖੇਤਰ ਦੇ ਨਾਲ ਜੁੜੇ ਹੋਣ, ਪਰ ਕਿਤੇ ਨਾ ਕਿਤੇ ਕੁਝ ਸਾਧਨਾਂ ਦੀ ਕਮੀ ਕਰਕੇ ਉਹ ਪਿੱਛੇ ਰਹਿ ਜਾਂਦੇ ਆ, ਆਪਣੇ ਖੇਤਰ ਦੇ ਵਿੱਚ ਅੱਗੇ ਨਹੀਂ ਵੱਧ ਪਾਉਂਦੇ, ਜਾਂ ਕੁਛ ਵੀ ਕੋਈ ਰੀਜ਼ਨ ਰਹਿ ਜਾਂਦੇ ਆ ਕਿ ਜਿੱਥੇ ਪਹੁੰਚਣਾ ਉਹ ਡਿਜ਼ਰਵ ਕਰਦੇ ਆ ਉੱਥੇ ਉਹ ਨਹੀਂ ਪਹੁੰਚ ਪਾ ਰਹੇ ਹੁੰਦੇ। ਅਤੇ ਮੇਰੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਇਹੋ ਜਿਹੇ ਲੋਕਾਂ ਦੇ, ਇਹੋ ਜਿਹੇ ਕਲਾਕਾਰਾਂ ਦੇ ਤੁਹਾਨੂੰ ਮੈਂ ਰੂਬਰੂ ਕਰਵਾਉਂਦੀ ਰਹਾਂ। ਅਤੇ ਅੱਜ ਅਸੀਂ ਪਿੰਡ ਮਨਾਵਾਂ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਤੁਹਾਨੂੰ ਬੜੀ ਛੋਟੀ ਜਿਹੀ ਉਮਰ ਦੇ ਦੋ ਕਲਾਕਾਰਾਂ ਦੇ ਨਾਲ ਮਿਲਵਾਵਾਂਗੇ। ਦੋ ਗਾਇਕ ਨੇ, ਭੈਣ ਭਰਾ ਨੇ, ਦੋਨੋਂ ਬਹੁਤ ਖੂਬਸੂਰਤ ਗਾਉਂਦੇ ਨੇ, ਬਹੁਤ ਖੂਬਸੂਰਤ ਉਹਨਾਂ ਦੀ ਆਵਾਜ਼ ਹੈ। ਅਤੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਜ਼ਿੰਦਗੀ ਦੇ ਹਾਲਾਤ ਕੁਝ ਇੱਦਾਂ ਦੇ ਨੇ ਕਿ ਜੋ ਘਰ ਦੇ ਹਾਲਾਤ ਨੇ ਫਾਈਨੈਂਸ਼ਲੀ ਅੱਗੇ ਕੰਮ ਨਹੀਂ ਉਹ ਕਰ ਪਾ ਰਹੇ ਚੰਗੇ ਤਰੀਕੇ ਦੇ ਨਾਲ, ਪਰ ਜਿਹੜੀ ਉਹਨਾਂ ਦੇ ਅੰਦਰ ਸੰਗੀਤ ਹੈ ਉਹ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਉਹਨਾਂ ਦੇ ਅੰਦਰ ਵੱਸਦਾ। ਅਤੇ ਸਭ ਤੋਂ ਪਹਿਲਾਂ ਤਾਂ ਮਿਲਵਾਉਂਦੇ ਹਾਂ ਤੁਹਾਨੂੰ, ਜੋਤ ਗਿੱਲ ਅਤੇ ਤਰੰਨਮ ਗਿੱਲ ਸਾਡੇ ਨਾਲ ਹਾਜ਼ਰ ਨੇ, ਦੋਨੋਂ ਭੈਣ ਭਰਾ ਸਾਡੇ ਕੋਲ ਬੈਠੇ ਹੋਏ ਨੇ, ਸਵਾਗਤ ਕਰ ਲੈਂਦੇ ਹਾਂ। ਕਿਵੇਂ ਹੋ? ਠੀਕ ਹੋ? ਹਾਂਜੀ, ਬਿਲਕੁਲ ਠੀਕ ਹੈ। ਆਜ਼ਾਦ ਟੀਵੀ 'ਤੇ ਤੁਹਾਡਾ ਸਵਾਗਤ ਹੈ। ਪਹਿਲਾਂ ਆਪਾਂ ਗਾਣੇ ਤੋਂ ਸ਼ੁਰੂਆਤ ਕਰੀਏ, ਸਾਰੀਆਂ ਗੱਲਾਂ ਆਪਾਂ ਬਾਅਦ 'ਚ ਕਰਾਂਗੇ। ਹਾਂਜੀ ਸਰ। ਕੀ ਕਹਿੰਦੇ ਹਨ ਕਿ ਸਾਡੇ ਸਿੱਖ ਧਰਮ ਦੇ ਵਿੱਚ ਜੇਕਰ ਸ਼ੁਰੂਆਤ ਕੀਤੀ ਜਾਵੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਕਰਨੀ ਚਾਹੀਦੀ ਹੈ, ਤਾਂ ਕਿ ਉਹ ਸਾਡੇ 'ਤੇ ਹਮੇਸ਼ਾ ਉਹਨਾਂ ਦਾ ਮਿਹਰ ਭਰਿਆ ਹੱਥ ਰਵੇ। ਜਿਸ ਸਿਮਰਤ ਦੁੱਖ ਕੋਈ ਨਾ ਲਾਗੇ, ਪੋ ਜਲ ਪਾਰ ਉਤਾਰਾ ਬਾਬੂ ਮੇਰਾ। ਸੱਚੀ ਮਤਲਬ ਸੰਗੀਤ ਉਹ ਹੁੰਦਾ ਵੀ ਜਿਹਦੇ ਵਿੱਚ ਬੰਦਾ ਸੁਣਦਾ ਸੁਣਦਾ ਗਵਾਚ ਜੇ। ਬਹੁਤ ਸਾਰੀ ਇੰਟਰਵਿਊਜ਼ ਮੈਂ ਇਸ ਫੀਲਡ ਦੇ ਵਿੱਚ ਕਰਦੀ ਹਾਂ ਅਤੇ ਇਸ ਇੰਟਰਵਿਊ ਤੋਂ ਮੈਨੂੰ ਉਮੀਦ ਵੀ ਸੀ ਕਿ ਹਾਂ ਇੱਥੇ ਜਾ ਕੇ ਸਕੂਨ ਮਿਲਣ ਵਾਲਾ ਹੈ। ਅਤੇ ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ। ਜੋ ਕਿਹੜੀ ਕਲਾਸ ਦੇ ਵਿੱਚੋਂ ਕੀ ਸਟੱਡੀ ਕਰ ਰਹੇ ਹੋ ਤੁਸੀਂ? ਮੈਮ ਮੈਂ ਪਲੱਸ ਟੂ ਕਲਾਸ ਕਲੀਅਰ ਆ, ਬੀ ਏ ਦੇ ਵਿੱਚ ਮੈਂ ਸੈਕਿੰਡ ਈਅਰ ਦੇ ਵਿੱਚ ਹਾਂ, ਬੀ ਏ ਕਰਦੀ ਪਈ ਹਾਂ ਮਿਊਜ਼ਿਕ ਦੇ ਨਾਲ। ਦੈਨ ਹੁਣ ਮੇਰੇ ਫੋਰਥ ਸਮੈਸਟਰ ਦੇ ਐਗਜ਼ਾਮ ਹੋਣ ਵਾਲੇ ਆ ਵਿੱਚ ਪ੍ਰੀ ਬੋਰਡ ਦੇ। ਅਤੇ ਤੁਹਾਡੇ? ਮੈਂ ਪਲੱਸ ਵਨ ਕਲੀਅਰ ਕੀਤੀ ਹਲੇ, ਪਲੱਸ ਟੂ 'ਚ। ਜੀ, ਜੋ ਤਾਂ ਸੰਗੀਤ ਦਾ ਕਿਵੇਂ ਸ਼ੌਂਕ ਪੈਂਦਾ, ਜਿਵੇਂ ਫਾਦਰ ਸਾਹਿਬ ਤੁਹਾਡੇ ਲਿਖਦੇ ਆ, ਹੈ ਨਾ? ਹਾਂਜੀ। ਅਤੇ ਗਾਇਕੀ ਵਾਲੇ ਪਾਸੇ ਕਿਵੇਂ ਤੁਹਾਡਾ ਸ਼ੌਂਕ ਪੈਂਦਾ? ਮੇਰਾ ਜੀ ਗਾਇਕੀ ਵੱਲ ਪਹਿਲਾਂ ਤਾਂ ਇੰਟਰਸਟ ਆ ਬਚਪਨ ਤੋਂ ਹੀ, ਸਾਡੇ ਚਾਈਲਡਹੁੱਡ ਟਾਈਮ ਤੋਂ ਹੀ। ਦੈਨ ਪਾਪਾ ਲਿਖਦੇ ਰਹਿੰਦੇ ਸੀਗੇ, ਇਹਨਾਂ ਦਾ ਇਹਨਾਂ ਨੇ ਸਟਾਰਟਿੰਗ ਤੋਂ ਹੀ, ਇਹਨਾਂ ਦਾ ਬਚਪਨ ਤੋਂ ਹੀ ਇਹਨਾਂ ਦਾ ਸੁਪਨਾ ਹੈ। ਸੋ ਕਹਿਣਾ ਚਾਹਾਂਗੀ ਕਿ ਸਾਡੇ ਪੜਦਾਦਾ ਜੀ ਸੀਗੇ, ਬਾਬਾ ਗੇਂਦਾ ਜੀ, ਉਹਨਾਂ ਨੇ ਉਹ
छेवें पातशाही का साढ़े इतने गुरुद्वारा बनया हुआ गुरुसर गुरुद्वारा साहिब उन्होंने उत्थे मतलब कि जो पुराने समय से बहुत थोड़ा जहा टाइम पहला आप गल कर सकते हैं 30 साल पहला की गल कि वह प्रभात फेरी निकलती होंगी सी तो साढ़े परदादा जी उत्थे ढोलक बजाने की सेवा करते सन उतों साढ़े पुरखा तो ही संगीत यानी कि साढ़े हारमोनियम वाला रियाज वाला जिदा के रवीर जी या गुरवीर जी ਤਰਨਮਵੀਰ ਜੀ ਮੇਰੇ ਇਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਟਿਊਸ਼ਨਸ ਰਖਵਾਈਆਂ ਗਈਆਂ ਸੀ ਸੋ ਇਹ ਕਰਦੇ ਤੇ ਇਹਨਾਂ ਤੋਂ ਹੀ ਮੈਂ ਥੋੜਾ ਬਹੁਤ ਨਾਲ ਨਾਲ ਗਾਉਣ ਲੱਗ ਗਈ ਹਾਂਜੀ ਨਾਲ ਨਾਲ ਸੋ ਮੈਂ ਹੁਣ ਬੀਏ ਕਰ ਰਹੀ ਹਾਂ ਤੇ ਉੱਥੇ ਨੌਲੇਜ ਮਿਲਦੀ ਹੈ ਮਿਊਜ਼ਿਕ ਦੀ ਤੇ ਜਿਵੇਂ ਮੈਂ ਪਹਿਲਾਂ ਆਪਣੀ ਸ਼ੁਰੂਆਤ ਦੇ ਵਿੱਚ ਇਹ ਕਿਹਾ ਹਨਾ ਵੀ ਜਦੋਂ ਆਪਣੇ ਘਰ ਦੇ ਹਾਲਾਤ ਐਵੇਂ ਦੇ ਹੁੰਦੇ ਆ ਬਹੁਤ ਸਾਰੇ ਲੋਕ ਨੇ ਜਿਹੜੇ ਗਾ ਰਹੇ ਨੇ ਹਨਾ ਤੇ ਤੁਹਾਡੀ ਆਵਾਜ਼ ਵੀ ਇੰਨੀ ਸੋਹਣੀ ਆ ਹਾਂਜੀ ਤੇ ਟੈਲੈਂਟ ਹੈਗਾ ਕਿਉਂ ਨਹੀਂ ਮਤਲਬ ਅੱਗੇ ਕਿਉਂ ਨਹੀਂ ਆ ਰਹੇ ਜਾਂ ਕਿਉਂ ਚਾਂਸ ਨਹੀਂ ਮਿਲ ਰਿਹਾ ਕੋਈ ਜਾਂ ਕਮਰਸ਼ੀਅਲੀ ਫਾਈਨੈਂਸ਼ੀਅਲੀ ਪ੍ਰੋਬਲਮ ਆ ਫਾਈਨੈਂਸ਼ੀਅਲੀ ਪ੍ਰੋਬਲਮ ਵੀ ਆ ਜੀ ਤੇ ਕੰਮ ਮਿਲਿਆ ਕਾਫੀ ਮਿਲਿਆ ਵਾ ਬਟ ਅਜੇ ਪੈਂਡਿੰਗ ਆ ਕਹਿ ਸਕਦੇ ਹਾਂ ਹਜੇ ਆ ਨਹੀਂ ਰਿਹਾ ਲੋਕਾਂ ਦੇ ਸਾਹਮਣੇ ਨਹੀਂ ਆ ਰਿਹਾ ਹਾਂਜੀ ਬਸ ਤੇ ਸਟੱਡੀ ਚੰਗੇ ਤਰੀਕੇ ਨਾਲ ਚੱਲ ਰਹੀ ਹੈ ਹਾਂਜੀ ਬਿਲਕੁਲ ਵਧੀਆ ਚੱਲ ਰਹੀ ਹੈ ਕਾਲਜ ਦੇ ਵਿੱਚ ਵੀ ਤੁਹਾਨੂੰ ਸਪੋਰਟ ਕਰਦੇ ਹੋਣਗੇ ਟੀਚਰ ਜੋ ਤੁਸੀਂ ਗਾਉਂਦੇ ਹੋ ਹਾਂਜੀ ਬਹੁਤ ਸਪੋਰਟ ਕਰਦੇ ਆ ਇਨ ਫੈਕਟ ਸਪੈਸ਼ਲੀ ਮੈਨੂੰ ਯੂਥ ਕੰਪੀਟੀਸ਼ਨ ਦੇ ਵਿੱਚ ਸਭ ਤੋਂ ਅੱਗੇ ਰੱਖਿਆ ਜਾਂਦਾ ਹੈ ਹਾਂਜੀ ਕੋਈ ਹੋਰ ਗੀਤ ਸੁਣਾਓ ਸਾਨੂੰ ਦੋਵੇਂ ਜਾਣੇ ਸਾਡਾ ਇੱਕ ਸੌਂਗ ਰਾਈਟਰ ਜਗੇ ਗਿੱਲ ਫਾਦਰ ਸਾਹਿਬ ਮੇਰੇ ਪਾਪਾ ਉਹਨਾਂ ਨੇ ਲਿਖਿਆ ਹੋਇਆ ਵਾ ਤੁਰਿਆ ਚੱਲ ਤਾਂ ਅਸੀਂ ਉਹਦੀਆਂ ਦੋ ਲਾਈਨਾਂ ਤੁਹਾਡੇ ਨਾਲ गर्मी सर्दी सैनी पैनी चलना पैना ये दसीगा हर दिल दिया हर था दिल दिया क्यों गंडा फोले हर कोई हुंदा नहीं मसीहा ਆਵਾਜ਼ ਹੈ ਨਾ ਉਨੇ ਹੀ ਸੋਹਣੇ ਜਿਹੜੇ ਲਿਰਿਕਸ ਨੇ ਮੈਂ ਲਿਰਿਕਸ ਨੂੰ ਵੀ ਉਨਾ ਹੀ ਸੋਹਣਾ ਮਾਣ ਰਹੀ ਸੀ ਨਾਲ ਨਾਲ ਇਹ ਜਿਹੜੀ ਚੋਇਸ ਆ ਨਾ ਇਹ ਚੰਗੀ ਗੱਲ ਹੈ ਵੀ ਇੰਨੀ ਛੋਟੀ ਉਮਰ ਦੇ ਬੱਚਿਆਂ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਲਿਰਿਕਸ ਨੇ ਉਹਨਾਂ ਦੀ ਚੋਇਸ ਹੋਣੀ ਉਹਨਾਂ ਨੂੰ ਇੰਨੀ ਰੂਹ ਦੇ ਨਾਲ ਗਾਉਣਾ ਇਹ ਵੀ ਖੂਬਸੂਰਤੀ ਦੀ ਗੱਲ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਸਾਡੇ ਸੰਗੀਤ ਦੀ ਜਿਹੜੀ ਜਖਣਾ ਨਿਕਲ ਰਹੀ ਅੱਜ ਕੱਲ੍ਹ ਮਤਲਬ ਤੁਕਬੰਦੀ ਕਰਕੇ ਵੀ ਗਾਏ ਜਾ ਰਹੇ ਨੇ ਬਹੁਤ ਸਧਾਰਨ ਜੇ ਗੀਤ ਅਤੇ ਲੋਕਾਂ ਦੇ ਮੂੰਹਾਂ 'ਤੇ ਚੜ੍ਹਦੇ ਨੇ ਮੈਨੂੰ ਲੱਗਦਾ ਵੀ ਇੱਦਾਂ ਦੇ ਗੀਤ ਸਾਡੇ ਮੂੰਹਾਂ 'ਤੇ ਚੜ੍ਹਨੇ ਚਾਹੀਦੇ ਆ ਅਤੇ ਜੋਤ
होर गीतां दा जिहड़ा शौक आ तुहानूं किहड़े किहड़े जॉनर दे किवें किवें दे जॉनर दे तुहानूं गीत पसंद आ गाउणे? पापा तां पंजाबी लिखदे आ पर इन्हां ने मैनूं कहा सी कि ਇੱਦਾਂ ਹੀ ਮੈਂ ਇੱਕ ਜਸਟਰ ਬੀਬਰ ਦਾ ਸੌਂਗ ਆ ਇੰਗਲਿਸ਼ 'ਚ ਉਹ ਐਵੇਂ ਹੀ ਗੁਣਗੁਣਾ ਰਹੀ ਸੀ ਇੱਦਾਂ ਹੀ ਉਹਦੇ ਲਿਰਿਕਸ ਨਹੀਂ ਪਤਾ ਸੀ ਮੈਨੂੰ ਤਾਂ ਉਹ ਇਹਨਾਂ ਨੇ ਮੈਨੂੰ ਕਿਹਾ ਕਿ ਉਹ ਵੀ ਤੂੰ ਕਰਕੇ ਦੇਖ ਸੋ ਮੈਂ ਕਰਕੇ ਦੇਖਿਆ ਅਤੇ ਫਿਰ ਅੱਛਾ ਉਹ ਵੀ ਸੁਣਾ ਸਾਨੂੰ ਫਿਰ ਕੀ You know you love me, I know you care. Just show it never, and I'll be there. You are my love, you are my heart. And we'll never, ever, ever be far. And I'll be ever, what could you play? We just friends, what are you saying? Sadder than others, look in my eyes. My first love broke my heart for the first time. I was like, baby, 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 oh, like baby, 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 ooh, like baby, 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 oh, like baby, baby, baby. अच्छा मैं सुनिया भी तुसी तमिल दे विच भी गाउंदे हो अगे जाके ओ गीत भी सुनांगे तुहाडे तों। अच्छा जो तो किवें दे लगदा है भी जिवें है ना तुहाडे मम्मी भी काम करदे ने घर भी इदां दा है ना ते संगीत दे विच तुहानूं लगदा भी अगे जाके भी तुसी अपने आप नूं भविख दे विच भी देखदे हो भी हाँ मतलब किते ना किते तुहानूं मोटिवेशन मिलदी अंदरों भी हाँ किते ना किते जाके तां आपां करांगे अगे जाके काम? जी जरूर ਮਿਲਦੀ ਆ ਬਿਕੋਜ਼ ਹੁਣ ਬੀ ਏ ਚੱਲ ਰਹੀ ਆ ਨਾਲ ਦੀ ਨਾਲ ਮੈਂ ਜੋਬ ਬਾਰੇ ਸੋਚ ਰਹੀ ਸੀ ਕਿਉਂਕਿ ਬਹੁਤ ਦੇਖਿਆ ਵਾ ਸਾਨੂੰ ਕਈ ਵਾਰ ਔਫਰਸ ਆਉਂਦੇ ਰਹਿੰਦੇ ਆ ਇੱਦਾਂ ਪਾਪਾ ਤੋਂ ਪਰ ਬਿਨਾਂ ਪੈਸੇ ਦੇ ਜਾਂ ਤੁਹਾਡੇ ਕੋਲ ਕੋਈ ਕੋਈ ਤੁਹਾਡੇ ਕੋਲ ਹੀ ਨਹੀਂ ਕੋਈ ਫੈਸਿਲਿਟੀ ਹੁੰਦੀ ਚੀਜ਼ ਦੀ ਤਾਂ ਫਿਰ ਉਸ ਤਰੀਕੇ ਨਾਲ ਥੋੜ੍ਹਾ ਪਿੱਛੇ ਰਹਿ ਜਾਂਦੇ ਹਾਂ ਇਸ ਲਈ ਹੁਣ ਪਹਿਲਾਂ ਉਸ ਚੀਜ਼ ਬਾਰੇ ਸੋਚ ਰਹੇ ਹਾਂ ਬਿਕੋਜ਼ ਇੱਥੇ ਪੈਸਾ ਹੀ ਇੰਪੋਰਟੈਂਟ ਆ ਲਾਈਕ ਜਿਸ ਹੁਣ ਫਾਦਰ ਸਾਹਿਬ ਦੇ ਕੋਲ ਬਹੁਤ ਡਾਇਰੈਕਟਰਸ ਫਰੈਂਡਸ ਨੇ ਇਹਨਾਂ ਦੇ ਪਰ ਸਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਪਹਿਲਾਂ ਉਸ ਚੀਜ਼ ਦੇ ਕੀ ਕਰ ਰਹੇ ਹਾਂ ਸਟ੍ਰਗਲ ਅਤੇ ਕਿਤੇ ਆਏ ਮਨ ਢਹਿੰਦੀ ਕਲਾ 'ਚ ਨਹੀਂ ਕਦੇ ਜਾਂਦਾ ਵੀ ਮਤਲਬ ਇੰਨਾ ਕੁਛ ਹੋਇਆ ਇੰਨਾ ਕੁਛ ਹੈਗਾ ਸਾਡੇ ਕੋਲ ਇੰਨੀ ਕਲਾ ਵੀ ਹੈਗੀ ਆ ਪਰ ਫਿਰ ਵੀ ਉਹ ਕਿਉਂ ਨਹੀਂ ਸਾਡੇ ਤੋਂ ਅੱਗੇ ਜਾਇਆ ਜਾ ਰਿਹਾ ਟੈਨਸ਼ਨ ਨਹੀਂ ਹੁੰਦੀ ਕਿਤੇ? ਹੁੰਦੀ ਆ ਜੀ ਅਤੇ ਪਰ ਫਿਰ ਬਸ ਟੈਨਸ਼ਨ ਹੁੰਦੀ ਆ ਪਰ ਸਭ ਤੋਂ ਵੱਡੀ ਟੈਨਸ਼ਨ ਤਾਂ ਮੰਮੀ ਦੇ ਪਾਪਾ ਨੂੰ ਆ ਸਾਡੀ ਕਿਹੜੀ ਟੈਨਸ਼ਨ ਆ ਜੀ ਸਭ ਤੋਂ ਵੱਡੀ ਟੈਨਸ਼ਨ ਤਾਂ ਇਹਨਾਂ ਦੀ ਆ ਹਾਂ ਮੈਨੂੰ ਝੜਕ ਸਭ ਤੋਂ ਵੱਧ ਮਿਲਦੀ ਆ ਘਰੇ ਇੰਨਾ ਮੈਂ ਕਿਉਂ ਕਹਿਣਾ ਚਾਹੁੰਦੀ ਅੱਛਾ ਸਭ ਤੋਂ ਵੱਧ ਮੈਨੂੰ ਝੜਕ ਮਿਲਦੀ ਆ ਪਰ ਕੋਈ ਨਹੀਂ ਮੈਨੂੰ ਪਤਾ ਸੀ ਬਣ ਜਾਣਾ ਕੁਛ ਨਾ ਕੁਛ ਕਰ ਲੈਣਾ ਇਹਦੇ ਵਿੱਚ ਜ਼ਰੂਰ ਕਿਉਂਕਿ ਪਾਪਾ ਨਹੀਂ ਹੌਸਲਾ ਛੱਡਦੇ ਸਿਕਸ ਮੰਥ ਪਹਿਲਾਂ ਇੰਨਾ ਬਹੁਤ ਜ਼ਿਆਦਾ ਬਿਮਾਰ ਹੋ ਚੁੱਕੇ ਸਨ ਹੁਣ ਫਿਰ ਮਤਲਬ ਇੱਕ ਸਾਲ ਹੀ ਹੋ ਗਿਆ ਬਿਕੋਜ਼ ਹੁਣ ਝੋਨੇ ਫਿਰ ਆਉਣ ਵਾਲੇ ਆ ਇੱਕ ਸਾਲ ਹੋ ਗਿਆ ਬਿਮਾਰ ਹੋ ਗਏ ਸੀ ਇਹ ਪਹਿਲਾਂ ਇਹ ਤਾਂ ਉਸ ਟਾਈਮ ਅਸੀਂ ਸਾਰੇ ਹਿੱਲ ਗਏ ਸੀ ਸਾਡਾ ਦਿਮਾਗ ਬਸ ਸਭ ਨੂੰ ਲੱਗਾ ਸੀ ਕੁਝ ਨਹੀਂ ਹੋ ਸਕਦਾ ਬਟ ਫਿਰ ਹੁਣ ਇਹ ਹੌਸਲਾ ਨਹੀਂ ਛੱਡਦੇ ਫਿਰ ਅਸੀਂ ਕਿੱਥੋਂ ਛੱਡਦੇ ਬਹੁਤ ਵੱਡੀ ਗੱਲ ਅਤੇ ਸੰਗੀਤ ਤਾਂ ਹੈ ਹੀ ਇਹੋ ਜਿਹੀ ਚੀਜ਼ ਜਿਹੜੀ ਬੰਦੇ ਨੂੰ ਕਦੇ ਢਹਿੰਦੀ ਕਲਾ ਵੱਲ ਜਾਣ ਵੀ ਨਹੀਂ ਦਿੰਦਾ ਹੈ ਨਾ ਮੈਨੂੰ ਲੱਗਦਾ ਹੁੰਦਾ ਵੀ ਜਿਵੇਂ ਪਿਛਲੀ ਇੱਕ ਇੰਟਰਵਿਊ ਕਰਕੇ ਆਈ ਉਹ ਕਹਿੰਦੇ ਵੀ ਜਦੋਂ ਕਿਤੇ ਮਨ ਉਦਾਸ ਹੁੰਦਾ ਅਤੇ ਉਦੋਂ ਫਿਰ ਗਾਉਣ ਲੱਗ ਜਾਈਦਾ ਅੱਛਾ ਜੋ ਤਾਂ ਇਹ ਦੱਸੋ ਕਿ ਕੁੜੀਆਂ ਦੀ ਆਪਾਂ ਗੱਲ ਕਰਦੇ ਹਾਂ ਹੈ ਨਾ ਇੱਕ ਦੌਰ ਇਹੋ ਜਿਹਾ ਸੀਗਾ ਪਹਿਲਾਂ ਬਹੁਤ ਸਮਾਂ ਪਹਿਲਾਂ ਜਦੋਂ ਪਿੰਡਾਂ ਦੇ ਵਿੱਚ ਖਾਸ ਤੌਰ 'ਤੇ ਵੀ ਕੁੜੀਆਂ ਨੂੰ ਨਾ ਗਾਇਕੀ ਦੇ ਖੇਤਰ ਦੇ ਵਿੱਚ ਤਾਂ ਬਹੁਤ ਹੀ ਐਂ ਸਮਝਿਆ ਜਾਂਦਾ ਹੁੰਦਾ ਸੀ ਵੀ ਕੁੜੀਆਂ ਨਹੀਂ ਗਾ ਸਕਦੀਆਂ ਨਾ ਇਹਨੂੰ ਬੜਾ ਐਂ ਸਮਝਿਆ ਹੁੰਦਾ ਸੀ ਤੁਸੀਂ ਇਸ ਗੱਲ ਦੇ ਲਈ ਚਲੋ ਖੁਸ਼ਕਿਸਮਤ ਹੋ ਕਿ ਤੁਹਾਡੇ ਪੇਰੈਂਟਸ ਆ ਜਿਹੜੇ ਉਹ ਤੁਹਾਡੀ ਸਪੋਰਟ ਕਰਦੇ ਆ ਅਤੇ ਤੁਹਾਡਾ ਟੈਲੈਂਟ ਤੁਹਾਡੇ 'ਚ ਹੈਗਾ ਪਰ ਉਹਨੂੰ ਸਪੋਰਟ ਮਿਲ ਰਹੀ ਆ ਅਤੇ ਇੱਕ ਕਮੀ ਚਲੋ ਇਹ ਜ਼ਰੂਰ ਹੈਗੀ ਆ ਵੀ ਫਾਈਨੈਂਸ਼ਲੀ ਵੀਕ ਹੋ ਤੁਹਾਨੂੰ ਅੱਗੇ ਉਸ ਗੱਲ ਦੀ ਕਮੀ ਆ ਅਤੇ ਵੈਸੇ ਓਵਰਆਲ ਜੇ ਮੈਂ ਗੱਲ ਕਰਾਂ ਜੋ ਤੁਸੀਂ ਬਾਹਰ ਅੰਦਰ ਜਾਂਦੇ ਹੋ ਅਤੇ ਇੱਕ ਕੁੜੀ ਹੋਣ ਦੇ ਨਾਤੇ ਤੁਸੀਂ ਸਾਰਾ ਕਿਵੇਂ ਦੇਖਦੇ ਹੋ ਵੀ ਤੁਹਾਨੂੰ ਕੋਈ ਐਂ ਦਿੱਕਤਾਂ ਆਉਂਦੀਆਂ ਨੇ? ਤਾਂ ਪਹਿਲਾਂ ਇਹ ਕਹਿਣਾ ਚਾਹਾਂਗੀ ਕਿ ਹਾਂਜੀ ਪਿਛਲੇ ਜ਼ਮਾਨੇ ਦੇ ਵਿੱਚ ਜ਼ਰੂਰ ਇੱਦਾਂ ਕੁੜੀਆਂ ਨੂੰ ਕਹਿੰਦੇ ਸੀਗੇ ਬਟ ਅੱਜ ਦੇ ਜ਼ਮਾਨੇ ਵਿੱਚ ਨਹੀਂ ਅੱਜ ਦੇ ਜ਼ਮਾਨੇ ਵਿੱਚ ਮੈਨੂੰ ਲੱਗਦਾ ਕਿ ਕੁੜੀ ਮੁੰਡੇ ਤੋਂ ਬਿਹਤਰ ਆ ਵਾਹ ਸੋਹਣੀ ਗੱਲ ਅਤੇ ਲਾਈਕ ਕਈ ਕੁੜੀਆਂ ਕਹਿੰਦੀਆਂ ਹੁੰਦੀਆਂ ਪਾਪਾ ਵੀ ਮੈਂ ਮੁੰਡਾ ਬਟ ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦੀ ਕਿ ਕੁੜੀਓ ਹੀ ਬਣ ਜਾਓ ਇੰਨਾ ਹੀ ਬਹੁਤ ਹਾਂ
ਬਹੁਤ ਸੋਹਣੀ ਗੱਲ ਹੈ। ਸੋ ਕੁੜੀਆਂ ਲਈ ਬਹੁਤ ਵਧੀਆ ਡੋਲੀ ਲਿਖੀ ਗਈ ਆ ਪਾਪਾ ਨੇ, ਜਿੱਦਾਂ ਨੱਚ ਲੈਣ ਦੇਣੀ ਮਾਏ ਹੱਸ ਲੈਣ ਦੇ, ਨੱਚ ਲੈਣ ਦੇਣੀ ਮਾਏ ਹੱਸ ਲੈਣ ਦੇ, ਜਿਹਦੀ ਡੋਲੀ ਚ ਕਹੇਗੀ ਬੈਠ ਜਾਵਾਂਗੇ ਨੀ ਤੇਰੇ ਵੇੜੇ ਨੂੰ ਸਲਾਮਾ ਕਰ, ਜਾਵਾਂਗੇ ਨੀ ਮਾਏ ਤੈਨੂੰ ਵੀ ਸਲਾਮਾ ਕਰ, ਜਾਵਾਂਗੇ ਨੀ ਤੇਰੇ ਵੇੜੇ ਨੂੰ ਸਲਾਮਾ ਕਰ ਜਾਵਾਂਗੇ। ਬਾਬ ਲਾਵੇ ਗੱਲ ਸੁਣ ਗਰਮ ਸਵਾਦਿਆ, ਓਹੀ ਗੱਲਾਂ ਸਮਝਾ ਮੈਂ ਜੋ ਸਮਝਾ ਰਿਹਾ, ਸਮਝਾਂ ਮੈਂ ਜੋ ਸਮਝਾ ਰਿਹਾ। ਤੂੰ ਜਿਹੜੇ ਮੋੜ ਕਹੇਗਾ ਮੁੜ ਜਾਵਾਂਗੇ ਤੇਰੇ ਵੇੜੇ ਨੂੰ ਸਲਾਮਾਂ ਕਰ ਜਾਵਾਂਗੇ, ਬਾਬਲ ਤੈਨੂੰ ਵੀ ਸਲਾਮਾਂ ਕਰ ਜਾਵਾਂਗੇ ਤੇਰੇ ਵੇੜੇ ਨੂੰ ਸਲਾਮਾਂ। ਅੱਛਾ ਜੋਤ, ਫੈਮਿਲੀ ਬਾਰੇ ਆਪਣੀ ਬਾਰੇ ਦੱਸੋ ਕੁਛ, ਕਿ ਸਾਰੇ ਕਿੰਨੇ ਮੈਂਬਰ ਹੋ ਤੁਸੀਂ, ਕੀ ਕਰਦੇ ਸਾਰੇ? ਹਾਂਜੀ, ਮੇਰੇ ਘਰ ਦੇ ਵਿੱਚ 6 ਮੈਂਬਰ ਸਨ, ਅਸੀਂ ਸਾਡੇ ਪਰਿਵਾਰ ਵਿੱਚ 6 ਮੈਂਬਰ ਨੇ। ਹੁਣ ਮੇਰੇ ਫਾਦਰ ਸਾਹਿਬ 5 ਸਾਲ ਚੰਡੀਗੜ੍ਹ ਵਿੱਚ ਰਹਿ ਚੁੱਕੇ ਸਨ, ਅਤੇ ਉੱਥੇ ਸ਼ੈਰੀਮਾਨ ਜੀ ਸੀਗੇ ਜਿਹੜੇ ਕਲਾਕਾਰ, ਬਹੁਤ ਮਸ਼ਹੂਰ ਕਲਾਕਾਰ ਨੇ, ਉਹਨਾਂ ਦੇ ਨਾਲ ਪਾਪਾ ਨੇ ਕਾਫੀ ਟਾਈਮ ਕੰਮ ਕੀਤਾ। ਪਾਪਾ ਨੇ ਉੱਥੇ ਕਈ ਸਿੰਗਰਸ ਹੈਗੇ ਆ, ਉਹਨਾਂ ਨੂੰ ਕਈ ਗਾਣੇ ਦਿੱਤੇ, ਬਹੁਤ ਗਾਣੇ ਦਿੱਤੇ, ਤੇ ਅੱਜ ਵੀ ਸਾਡੇ 12 ਸੌਂਗ ਆ ਗਏ ਆ, 12 ਉਹ ਹਜੇ ਉਦਾਂ ਹੀ ਪਏ ਹੋਏ ਆ, ਪੈਂਡਿੰਗ ਹੀ ਪਏ ਆ। ਤੁਹਾਡੇ ਫਾਦਰ ਸਾਹਿਬ ਨੇ ਗੀਤ ਦਿੱਤੇ ਹੋਏ ਆ, ਆ ਵੀ ਗਏ ਆ ਜਿਹੜੇ, ਹਾਂਜੀ ਹਾਂਜੀ, ਫੇਮਸ ਹੋ ਚੁੱਕੇ ਉਹਨਾਂ ਦਾ, ਬਣ ਗਿਆ ਜੋ ਬਣਨਾ ਸੀ ਸਾਡਾ, ਤਾਂ ਜੋ ਹੈਗਾ ਉਹ ਤੁਸੀਂ ਦੇਖ ਹੀ ਸਕਦੇ ਹੋ। ਤੇ 5 ਸਾਲ ਉੱਥੇ ਰਹੇ ਆ, ਫਿਰ ਉਸ ਤੋਂ ਬਾਅਦ ਇਹ ਪਿੰਡ ਵਾਪਸ ਆ ਗਏ ਸੀਗੇ। ਪਿੰਡ ਵਾਪਸ ਆ ਕੇ ਉਹੀ ਕੰਮ ਜਿਹੜਾ ਖੇਤਾਂ ਦੇ ਵਿੱਚ ਮਸ਼ੀਨ ਤੇ ਜਾਣਾ, ਇਹੀ ਹੁੰਦਾ ਹੈ ਪਿੰਡਾਂ ਦੇ ਵਿੱਚ ਤਾਂ। ਇਹ ਇਹ ਜਿਵੇਂ ਘਰ ਦੇ ਹਾਲਾਤ ਜਿਵੇਂ ਅਸੀਂ ਤੁਸੀਂ ਕਿਹਾ ਵੀ ਦੇਖ ਹੀ ਸਕਦੇ ਹਾਂ, ਹੈ ਨਾ, ਅਤੇ ਕਿਉਂਕਿ 6 ਮੈਂਬਰ ਇੱਕ ਫੈਮਿਲੀ ਦੇ ਵਿੱਚ ਹੋਣੇ, ਹੈ ਨਾ, ਅਤੇ ਉਹ ਸਾਰਿਆਂ ਦਾ ਖਰਚਾ ਜੋ ਵੀ ਆਪਾਂ ਸਮਝ ਸਕਦੇ ਵੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਔਖਾ, ਤੁਹਾਨੂੰ ਪੜ੍ਹਾ ਲਿਖਾ ਵੀ ਰਹੇ ਆ। ਹਾਂਜੀ, ਉਹਦੇ ਵਿੱਚ ਇਹ ਕਿ ਮੇਰੇ ਹੁਣ ਮੰਮਾ ਵੀ ਕਮਾਉਂਦੇ ਆ ਨਾਲ। ਹਾਂਜੀ ਹਾਂਜੀ ਹਾਂਜੀ, ਉਹ ਵੀ ਲੱਗੇ ਨੇ ਆਫਿਸ ਦੇ ਵਿੱਚ, ਮੋਗੇ ਜਾਂਦੇ ਨੇ ਡੇਲੀ, ਉਹਨਾਂ ਨੂੰ ਤਾਂ ਸੰਡੇ ਦੀ ਵੀ ਛੁੱਟੀ ਨਹੀਂ ਹੁੰਦੀ। ਅੱਛਾ, ਅੱਜ ਵੀ ਸੰਡੇ ਆ, ਅੱਜ ਵੀ ਕਰ ਰਹੇ ਨੇ। ਤੇ ਇਸੇ ਕਰਕੇ ਹੀ ਮਤਲਬ ਜਦੋਂ ਕੋਈ ਇੱਦਾਂ ਦਾ ਕਿਤੇ ਜਾਣਾ ਆਉਣਾ, ਹੈ ਨਾ, ਵੀ ਇਸ ਫੀਲਡ ਦੇ ਵਿੱਚ ਤਾਂ ਜਿਵੇਂ ਕਹਿੰਦੇ ਹੁੰਦੇ ਵੀ ਧੱਕੇ ਤਾਂ ਖਾਣੇ ਹੀ ਪੈਂਦੇ ਆ ਬਹੁਤ, ਹੈ ਨਾ, ਅਤੇ ਫਿਰ ਇਹ ਫਾਈਨੈਂਸ਼ੀਅਲ ਪ੍ਰੋਬਲਮ ਤੁਹਾਨੂੰ ਆਉਂਦੀ ਹੋਣੀ ਆ ਕਾਫੀ ਜ਼ਿਆਦਾ। ਹਾਂਜੀ, ਕਾਫੀ ਆਉਂਦੀ। ਬਾਕੀ ਇਹ ਵੀ ਮੈਂ ਕਹਿ ਸਕਦੀ ਹਾਂ ਕਿ ਹਾਂਜੀ, ਹੁਣ ਜਾਗਰਣ ਆਉਣਗੇ, ਪਿਛਲੀ ਵਾਰ ਵੀ ਮੇਰੇ 4 ਜਾਗਰਣ ਲੱਗ ਚੁੱਕੇ ਆ। ਸੁਲਤਾਨਪੁਰ ਸਿਸਟਰ ਹੈਗੇ ਆ, ਉਹਨਾਂ ਨੇ ਇੱਕ ਮੇਲਾ ਦੁਆ ਇੱਦਾਂ ਮੇਲੇ ਦਾ ਪ੍ਰੋਗਰਾਮ ਕੀਤਾ, ਕਰਵਾਇਆ ਸੀ ਉੱਥੇ, ਉੱਥੇ ਮੇਰਾ ਨਾਮ ਉਹਨਾਂ ਨੇ ਕਰਵਾਇਆ ਸੀਗਾ, ਪੋਸਟਰ ਦੇ ਵਿੱਚ ਲਿਖਵਾਇਆ ਸੀਗਾ। ਦੈਨ ਇੱਥੇ ਮੋਗੇ ਦੇ ਜਿਹੜੇ ਵੀਰ ਜੀ ਆ, ਇੱਕ ਹੈਗੇ ਨੇ ਸਾਡੇ ਨਾਲ ਜੁੜੇ ਹੋਏ ਨੇ, ਥੋੜ੍ਹਾ ਬਹੁਤ ਕੰਮ ਦੇ ਦਿੰਦੇ ਆ, ਉਹਨਾਂ ਨੇ ਜਾਗਰਣ ਦੇ ਵਿੱਚ ਯਾਨੀ ਆਪਣੇ ਮੈਨੂੰ ਜਾਗਰਣ 'ਚ ਹਿੱਸੇਦਾਰ ਬਣਾਇਆ ਸੀਗਾ। ਅਤੇ ਆਪਾਂ ਪੰਜਾਬੀ 'ਚ ਵੀ ਸੁਣ ਲਿਆ ਤੁਹਾਡਾ, ਇੰਗਲਿਸ਼ 'ਚ ਵੀ ਸੁਣ ਲਿਆ, ਹਿੰਦੀ ਰਹਿ ਗਈ ਮੈਨੂੰ ਲੱਗਦਾ, ਹੁਣ ਹਿੰਦੀ ਦੇ ਵਿੱਚ ਵੀ ਤੁਸੀਂ ਸਾਨੂੰ ਕੋਈ ਹਿੰਦੀ ਸੌਂਗ ਸੁਣਾ ਦਿਓ। 4 ਦਿਨਾਂ ਦਾ ਪਿਆਰ ਰੱਬਾ ਬੜੀ ਲੰਬੀ ਜੁਦਾ, ਇੱਕ ਤੋਂ ਸਜਣ ਮੇਰੇ ਪਾਸ ਨਹੀਂ ਰੇ, ਦੂਜੀ ਮਿਲਣ ਦੀ ਕੋਈ ਆਸ ਨਹੀਂ ਰੇ, ਦੂਜੀ ਮਿਲਣ ਦੀ ਕੋਈ ਆਸ ਨਹੀਂ ਰੇ, ਮੌਤ ਨਾਈ ਤੇਰੀਆਂ ਕਿਉਂ ਆਈ ਹੈ,
बहुत खूबसूरत जोत तो बहुत थोड़ा दोवां का बहुत बहुत शुक्रिया तो उम्मीद करते हैं कि हले थोड़ी बहुत छोटी उम्र और इन्नी खूबसूरत जी आवाज़ आ इन्ना टैलेंट है थोड़े तो चंगे मौके मिल थानू तो साडे लोगों भी गुजारिश है कि इस तरीके के टैलेंट नू सपोर्ट जरूर करिया करो तो क्योंकि जो असी सुनते हैं भी लोगों नू शिकायत तो बहुत होंगी है कि इस तरह दिया इंटरव्यूज़ जां जिहड़ियां इंटरव्यूज़ जां कुछ गलत वीडियोज़ होंदियां ने पर जो असी कुछ चंगे लोगों नू तुहाडे रूबरू करवाने तो उस इंटरव्यू नू या उन्हां लोगों नू सपोर्ट उन्हां कलाकारां नू सपोर्ट जरूर करिया करो तो उम्मीद करते हैं कि तुहाडा जिहड़ा भविख है वो बहुत सोहना होवे सुनहरा होवे थैंक यू थैंक यू।